हाँ जी भी दोस्तों की हाल चाल ने, उम्मीद सारे वधिया होंगे। मैं हैगा दयाकरन, तुम देख रहे हो दयाकरन ब्लॉग्स। जिमें कि थोड़े वास्ते ऑलवेज़ मैं ट्रैवल ब्लॉग, ऑटोमोबाइल ब्लॉग्स तो बहुत नवी चीज़ों के ब्लॉग्स लैके आता रहना। अज फिर असं पहुंचे हुए हाँ बोर, बोर के बाई का हूँ बोर तो ही तुम्हें पता लगना चाहिए भी प्ले अपना प्रिंस बाई उत्थे है प्लैटिनम ऑफ रोडर बाई की हाल चाल है। थैंक यू, ठीक ठाक हो? बड़े चिर बाद बाई ने मेरा गेड़ा वजिया, पर अभी भी मैं कोई काम आया से फिर मैं बाई ने कहा भी कितने हो, कहता मैं स्टूडियो ही है अपने वर्कग्राज ही है तो तू आ जा कोई चक्कर नहीं। तो मैं आया तो कुछ चीज़ा बाई ने बनाईया, एक अद्धी रील भी बाई की देखी सी, तो थोड़ू भी अपडेट दिने भी की कुछ। तो प्रिंस बाई कुछ लोग मेरे ना नवे जुड़ गए हो गए तो उन्होंने थोड़े बारे नहीं पता होगा, थोड़ा जहा गाइड कर दो शॉर्ट फॉर्म की करते हैं। देखो जी, मैं मेरा नाम प्रिंस चलाना, ओनर ऑफ प्लैटिनम ऑफ रोडर्स अबोहर। आप इतने विंटेज गड्डिया बनाने हैं जो ओरिजिनल चैसी ओरिजिनल बॉडी ते ही बननी है। अपने को सारा स्टॉक अवेलेबल होंगे, अगर कोई अपना व्हीकल देना चाहे वो दे सकता है, बट वो ओरिजिनल होना चाहिए। आप भी बना दें तो अपने को लैंड क्रूजरस, लैंड रोवर, अपना निसान वनटन, निसान जोंगा इस टाइम मौके पर अवेलेबल है, जो कि ऑन ऑर्डर बेस से ही असं बनाने। हाँ जी, ठीक है। तो ये कुछ चीज़ा ने तो थोड़ा नाल दिखाने भी हैं, नाले थोड़ा गाइड भी करते हैं भी किदा किदा कि चिदा कि काम हों। तो जो किसी ने कोई ऑर्डर देना हो जा कोई चीज़ लैनी भी हो, स्क्रीन पर नंबर चलन बाइन तुम कॉल कर सद कॉन्टैक्ट कर सद, बाकी सारी डिटेल असं तुम ब्लॉग जी। दोस्तों थोड़ा मैं वुडमा वैबसाइट पर दसना चाहता, ऑटोमोबाइल की स्पेयर पार्ट की कंपनी है जिद्द कि बहुत वही कैटालॉग है। तुम छोटी गड्डी तो लैके वही गड्डी तक का स्पेयर पार्ट बाय कर सद अपने घर बैठे, जस्ट थोड़ा उन्होंने एप्लीकेशन से जो वैबसाइट पर जाकर ऑप्शन खोल लेनी, उ जी गड्डी का पार्ट चाहते हो अवेलेबल थोड़ा उत्तर देख लेना भी है कि मॉडल है की सिस्टम है थोड़ा कि चाहिए सारा उत्तर शो हो जाएगा। तो तुम उन्होंने ऑर्डर कर सकते हो बड़े ईजी तरीके थोड़े घर या थोड़े ग्राज भी यह चीज़ आ सकती है। तो वह थोड़ा प्राइस कंपेरिजन भी बहुत ज्यादा मिल जाएंगे क्योंकि इन्होंने को काफ़ी कंपनियों के छोटे छोटे वेंडर्स अवेलेबल ने, तो तुम उतो बाय कर सकते हो। जो थोड़ा पार्ट पसंद नहीं आता तो इन वापस भी कर सकते हो विद इन 10 डेज, तो थोड़ी प्राइस वगैरह जी पैसे थोड़े अकाउंट वापस भी आ जाएंगे। तो iOS एंड्रॉयड से सारे कितने यह अवेलेबल है, तुम उन्हें एप्लीकेशन डाउनलोड्स करके सर्विसिज लै सकते हो, तो बहुत ही वधिया उम्मीद है तुम यहाँ फायदा लियोगे सारे। तो दोस्तों वैसे तो सारा गराज है पर कुछ चीज़ा साढ़े को इस बार नवी ने, कुछ पुरानिया भी चल रही ने। तो यह पहले हमें इतों शुरू कर लिए आप प्रिंस भाई, भी ये की है? ये 1970 का लैंड क्रूजर है जी, ये BJ40 तो FG40 बोलिया जाता इन्हों, जो डीजल वेरियंट आया से BJ40 होंगे सी, ठीक है। ये वो है बहुत हल्के हालात है, मतलब बहुत खराब कंडीशन है। हाँ देख रहे हैं भी जमा जंग लगे हुआ है, तो ये मतलब तुम फिर ऑक्शन से लिया लगता कितों? हाँ ऑक्शन ची गड्डी आई है, बट बहुत हल्के हालात है इस टाइम, बट असी काफ़ी इंदा जो भी इंदा पार्ट है नवा ही बनेगा, जो ज्यादा रिपेयरेबल नहीं होएगा रिपेयर हो जाएगा वैसे ना। हाँ मैक्सिमम रिपेयर हो जाता है, जो नहीं होएगा नवा बन जाएगा। अंदरों भी भाई तुम कंडीशन देख सकते हो सारी गड्डी की बहुत मंदी कंडीशन है, पर भाई बना दूंगा इनू। तो ये फिर आप किसी की है या अपनी लई हुई है? ए जी अपनी सी, अगर आप ही सेल करे सारा बना के व्हीकल देना है जिदा भाई लगे हुए ने तुम देख सकते हो मेरा क्लीयर करके पार्ट नवा बन चुका है ना। तो इदा सारा ओरिजिनल पार्ट है, डेंटिंग हो चुकी है, पार्ट्स जो कम हो रहे हैं। इंजन वगैरह फिर केड़ा रखांगे आपा? आपा ओरिजिनल इंजन ही कर रहे हैं, ओरिजिनल ही कर रहे हैं, रीस्टोर सारा ओरिजिनल ही होएगा। तो इहदी की आईडिया एक कॉस्ट अंदाजा किन्ने क दा हो सकदा वैसे? इह डिपेंड करदा जी ऑक्शन कित्थे तक गई है, फिर भी एक अंदाजा इन्हों का कोई मोल नहीं है जी। नहीं मोल? अच्छा, मतलब भाई तुम फोन पर बाई ने गल कर लियो प्राइस, क्योंकि हरेक चीज़ डिफरेंट होंगे कई बार। तो यह कुछ चीज़ा पुरानी ने जो रिपेयर ये चलनी है, जो रिस्टोरेशन चलनी है। तो इधर जी मेन खास जिद करके कि अज मैं आया से जी कि इन्होंने अपनी इंस्टाग्राम से रील स्टोरी भी पाई सी, तो यह प्रिंस भाई हम तुम खुद ही दसो वैसे तो लोगों को पता लग जाना कुछ नहीं पता होना। ये लैंड रोवर है, लैंड रोवर डिफेंडर नहीं कह सकते, इन डिफेंडर की ग्रिल वड्डी आती सी, ये लैंड रोवर सीरीज़ 3 है, कई लोग इनू ही डिफेंडर बोल देंगे बट आ लैंड रोवर सीरीज़ 3 है। ये सारी बॉडी एलूमीनियम की है, मतलब ये लोहे की नहीं हैगी, कोई भी पार्ट इनका लोहे का नहीं है, ये सारा एलूमीनियम है। ये भाई खासियत यदि मैं भी तुम्हें दस दिना, वो किवें थोड़ा पता लगेगा थोड़ा वो भी चीज़ असं दस देंगे, तो पर बाई एक करी डिटेल दे देना बाई। फिर इंजन वगैरह की है? इंदा आप स्वैप किया इंजन, कस्टमर ने ऑफ रोडिंग करनी है, तो टायर्स वड्डे करे है, फेंडर वगैरह लगाए है, थोड़ा सिक्योर करने वास्ते क्योंकि मेटल नहीं है इनके अंदर तो खराब हो सकता, उतों तो मेटल यूज करे सी। तो ये फिर अपने जिहड़ा इनू तुसी फिर प्रॉपर पेंट किया? ये सारी रीस्टोर हुई है जी गड्डी, काफ़ी हल्के हालाते सीगी आ भी डेंटिंग वगैरह हुई है। मेरे साथ एक ब्लॉग आप दिखाई भी है ना? नहीं वो दूसरा डिफेंडर सीगा, तो चलिया गया वो, चला गया वो एज इट इज ही अपना सेल हो गया सी। सेल हो गया सी, ओके ठीक है। ये वैसे ये केड़े मॉडल तक कदों तक आईया ने? 4x4 है हुण भी? ये 4x4 ही है, ठीक है। इन्हों का व्हीकल देखो अपना काम ही
अपना नाम के पिछे भी ऑफ रोडर आप 4x4 वहीकल ही ज्यादा बनाने ठीक है प्रेफरेंस आई रही कि ओरिजिनैलिटी ज्यादा बरकरार रही है ठीक है तो भाई ये भी तुसी देख सकते हो इस करके दे भाई ने कुछ टायर्स दे चेंज किए भाई दस रहे थे जिमें ठीक है हूँ जी खास गल थोड़ा एक दिखाना जो बंद एक्सपर्ट को पता लग गया होगा ये तुसी देख सकते हो रिपटा लगिया हुई हैं ये पेच नहीं लगे हुए ठीक है जो नट लगे होंगे फिर दूजे होंगे इनू आदियाँ ही रिपटा से है ना जी एंड एक और इन्होंने ना फिक्स ग्लास से ओके असी इन्हों से वर्किंग ग्लास करता हूँ वर्किंग ग्लास कर बट आप अप डाउन वाला नहीं साइड बाय साइड वाला कर ठीक है ये भी भाई जो अंदर कंस्ट्रक्शन ही तुम कह सकते हो भी आप जो हैगी है डोर भी तुम देख लो खोलते हैं थोड़ी अंदरों झलक दे देना भी काम थोड़ा चल रहा अजे ठीक है पर अंदरों इन इन्होंने ये इंटीरियर यदा कर रहे हैं तो पर ऑलमोस्ट मेरे हिसाब से महीने के तक प्रॉपर महीने तक पूरा रेडी हो जाएगा रेडी हो जाएगा भी पिछों भी थोड़ा लुक दिखा देना मैं सारी गड्डी की पिछों यदि लुक आती है तो यदि लेंथ भी काफ़ी लंबी होंगी है वैसे है ना ओरिजिनल लेंथ ही है जवाब हों कि पैसे च रेडी हो जाती है जी गड्डी तो डिपेंड करती है ऑक्शन से ठीक है बट जो कस्टमर की रिक्वायरमेंट से जो उन्होंने काम करवाए है अराउंड 10-11 के अराउंड उन्होंने उपर एक्सपेंस लगाया लग गया ठीक है इस करके भाई ये भी चीज़ तुम देख लो भाई तो आपके बजट ने क्योंकि ये शौक के मुल ने यह कोई होर है नहीं मैं भी नहीं आप कह सकते कि मिलदियाँ नहीं बाई प्रोवाइड कर दूंगा तुम्हें वो गल कर लो तो अगले बने आ जाइए हूँ जो वन टन है ना प्रिंस भाई जिदे करके कि आप काफ़ी ज़्यादा चर्चित भी होए ही पिछे जे कि आप जे ने पांच वन टन पहली बार इंडिया से दिखाए थे भी जो अपने को खड़े से उदो है ना एट प्रेजेंट भी अपने को 3-4 वहीकल खड़े है जी ये वैसे ਕਿਹੜੇ ਮਾਡਲ ਨੇ ਤੇ ਇਹ ਕਿਸ ਪਰਪਸ ਲਈ ਯੂਜ਼ ਹੁੰਦੇ ਸੀ ਤੇ ਹੁਣ ਕਿਸ ਪਰਪਸ ਲਈ ਲੋਕ ਯੂਜ਼ ਕਰਦੇ ਇਹ ਆਪਾਂ ਪਹਿਲੇ ਵੀ ਦੱਸਿਆ ਸੀ ਜੀ 1980s ਦਾ ਮਾਡਲ ਹੈ ਇਹਦੇ ਅੰਦਰ ਕਮਿੰਸ ਦਾ ਇੰਜਨ ਹੈ ਤੇ ਹਾਈ ਸਪੀਡ ਗੀਅਰ ਬਾਕਸ ਹੈ ਠੀਕ ਹੈ 4x4 ਵਹੀਕਲ ਹੈ 1220 ਦਾ ਟਾਇਰ ਹੈ ਆਲ ਪੇਪਰ ਵਰਕ ਅਗਰ ਅਸੀਂ ਗੱਡੀ ਦੇਾਂਗੇ ਤਾਂ ਅਸੀਂ ਕੰਪਲੀਟ ਕਰਕੇ ਦੇਾਂਗੇ ਠੀਕ ਹੈ ਤੇ ਅੱਜ ਕੱਲ੍ਹ ਇਹ ਮਤਲਬ ਔਨ ਰੋਡ ਚੱਲਦੇ ਆ ਕੋਈ ਇਸ਼ੂ ਨਹੀਂ ਬਿਲਕੁਲ ਚੱਲ ਰਿਹਾ ਪੇਪਰਸ ਵੈਲਿਡ ਹੈ INDI ਪਲੇਟਸ ਲੱਗਣਗੀਆਂ ਕੋਈ ਅਜਿਹਾ ਇਸ਼ੂ ਨਹੀਂ ਆਉਂਦਾ ਜੀ ਠੀਕ ਹੈ ਮਿਲਟਰੀ ਦਾ ਆਕਸ਼ਨ ਵਹੀਕਲ ਓਰੀਜਨਲ ਹੋਏਗਾ ਤਾਂ ਉਹਨੂੰ ਕੋਈ ਚੀਜ਼ ਨਹੀਂ ਹੈ ਕਿ ਉਹਨੂੰ ਨੰਬਰ ਲੱਗਦਾ ਹੈ ਵਹੀਕਲ ਲੱਗਦਾ ਠੀਕ ਹੈ ਬਈ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਇਹਨੂੰ ਆਪਾਂ ਪ੍ਰੋਪਰ ਓਰੀਜਨਲ ਨਹੀਂ ਕਹਿ ਸਕਦੇ ਮੇਰੇ ਹਿਸਾਬ ਨਾਲ ਬਿਲਕੁਲ ਇਹਨੂੰ ਆਪਾਂ 2-door to 4-door ਕਨਵਰਟ ਕਰਦੇ ਹਾਂ ਬਿਲਕੁਲ ਉਹ ਚੀਜ਼ ਆਪਾਂ ਕਹਿ ਸਕਦੇ ਬਾਕੀ ਬੰਪਰ ਵਗੈਰਾ ਦੇ ਮੈਟਲ ਦੇ ਨੇ ਇੱਥੇ ਰੈਪਟਰ ਕੋਟਿੰਗ ਵਗੈਰਾ ਹੋਈ ਹੋਈ ਹੈ ਇਹਨਾਂ ਨੇ ਵਿੰਚ ਵਗੈਰਾ ਇਹਦੇ 'ਚ ਲਾਈ ਹੋਈ ਹੈ ਠੀਕ ਹੈ ਕੁਛ ਲਾਈਟਸ ਕਸਟਮ ਹੋਈਆਂ ਨੇ ਬਾਕੀ ਤੁਸੀਂ ਇਹਦੇ ਟਾਇਰ ਦੇਖ ਸਕਦੇ ਹੋ ਟਾਇਰ ਸਾਈਜ਼ ਬਹੁਤ ਵੱਡਾ ਹੈ ਤੇ ਇਹ JK ਦਾ ਟਾਇਰ ਪਿਆ ਹੋਇਆ ਓਰੀਜਨਲ ਟਾਇਰਸ ਦੇ ਵਿੱਚ ਵੀ ਕਈ ਵਾਰੀ ਫਰਕ ਆ ਜਾਂਦਾ ਹੈ ਨਾ ਟਾਇਰ ਦਾ ਪੈਟਰਨ ਦਾ ਫਰਕ ਆਉਂਦਾ ਬਿਲਕੁਲ ਆਉਂਦਾ ਉਹਦੇ 'ਚ ਕੀ ਹੈ ਕਿ ਹੋ ਜੇ ਆ ਗੱਡੀ ਬਣ ਰਹੀ ਹੈ ਥੋੜਾ ਹਜੇ ਅਨਟਾਈਡੀ ਹੈ ਅਨਟਾਈਡੀ ਹੈ ਠੀਕ ਹੈ ਹਾਂ ਤੇ ਇਹ ਵੀ ਬਾਈ ਤੁਸੀਂ ਦੇਖ ਸਕਦੇ ਹੋ ਇਹ ਲੈਂਥ ਵੀ ਕਾਫੀ ਹੁੰਦੀ ਹੈ ਪਿੱਛੇ ਡਿੱਗੀ ਵਗੈਰਾ ਵੀ ਇਹਦੇ ਲੱਗ ਜਾਂਦੀ ਹੈ ਮਤਲਬ ਇਹ ਵੀ ਕਾਫੀ ਟ੍ਰੈਂਡੇਬਲ ਚੀਜ਼ ਹੈ ਪਰ ਇਹ ਟਾਈਮ ਲੈਂਦੀ ਹੈ ਬਣਨ ਵਾਸਤੇ ਬਿਲਕੁਲ ਟਾਈਮ ਤੇ ਇਸ ਕਰਕੇ ਇਹ ਚੀਜ਼ ਅੰਦਰੋਂ ਥੋੜਾ ਬਹੁਤਾ ਇੰਟੀਰੀਅਰ ਇਹਦਾ ਚੇਂਜ ਕਰਵਾਇਆ ਸੀ ਉਹਨੇ ਆਪਣੀ ਮਰਜ਼ੀ ਕਿਉਂਕਿ ਹਰੇਕ ਬੰਦਾ ਫੈਸਿਲਿਟੀਆਂ ਪਾ ਹੁੰਦਾ ਬਿਲਕੁਲ ਤੇ ਇਹ ਬਾਈ ਅੰਦਰੋਂ ਦਾ ਇੰਟੀਰੀਅਰ ਸੀ ਥਾਰ ਵਗੈਰਾ ਦਾ ਲਾਇਆ ਹੋਇਆ ਇੱਥੇ ਸਨਰੂਫ ਵਗੈਰਾ ਦਿੱਤੀ ਹੋਈ ਹੈ ਕੁਛ ਇਦਾਂ ਦਾ ਇੰਟੀਰੀਅਰ ਇਹਦਾ ਹੋ ਜਾਂਦਾ ਤੁਸੀਂ ਉਹ ਜਿੱਦਾਂ ਦਾ ਵੀ ਚਾਹੋ ਉਹ ਤੁਹਾਨੂੰ ਮਿਲ ਜੂਗਾ ਤੇ ਇਹਦੀ ਬੈਕ ਸਾਈਡ ਜਿਹੜੀ ਆ ਉਹ ਆ ਚੀਜ਼ਾਂ ਆ ਜਾਂਦੀਆਂ ਬਾਈ ਤੇ ਇਹ ਵੀਰ ਪ੍ਰਿੰਸ ਬਾਈ ਅੱਜ ਕੱਲ੍ਹ ਇਹਨੂੰ ਆਪਾਂ ਕਿੰਨਾ ਕੁ ਟਾਈਮ ਲਾ ਰਹੇ ਹਾਂ ਕਿਉਂਕਿ ਮੈਂ ਪਿੱਛੇ ਦੇਖ ਰਿਹਾ ਕਿ ਆਪਣੇ ਕੋਲ ਇੱਧਰ ਕਾਫੀ ਜਿਹੜੇ ਤਿਆਰ ਹੋ ਰਹੇ ਨੇ ਆਲਰੇਡੀ ਹੈ ਨਾ ਆਪਾਂ ਅੱਗੇ ਵੀ ਕਰਦੇ ਰਹਿੰਦੇ ਹਾਂ ਦੇਖੋ ਸਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਕਈ ਕਸਟਮਰ ਹੈ ਜੋ ਮਾਰਕੀਟ 'ਚ ਨਿਸਾਨ 1-ton ਨੂੰ ਬਾਏ ਕਰਨਾ ਚਾਹੁੰਦਾ ਉਹ ਕੀ ਕਰ ਰਹੇ ਆ ਅੱਜ ਕੱਲ੍ਹ ਕਿ ਫੋਨ 'ਤੇ ਹੀ ਆਰਡਰਸ ਵਗੈਰਾ ਕਿਸੇ ਵੀ ਕਸਟਮਰ ਨੇ ਸਾਡੀਆਂ ਹੀ ਫੋਟੋਆਂ ਜਾਂ ਕਿਸੇ ਦੀ ਵੀ ਫੋਟੋਜ਼ ਦਿਖਾ ਕੇ ਉਹ ਆਰਡਰ ਲੈ ਰਹੇ ਆ ਅਤੇ ਲੋਕ ਫਰੋਡ ਹੋ ਰਿਹਾ ਉਹਨਾਂ ਨਾਲ ਮੈਂ ਆਹ ਕਹਿਣਾ ਚਾਹੂੰਗਾ ਕਸਟਮਰ ਨੂੰ ਥੋੜ੍ਹਾ ਸਮਾਰਟ ਹੋਣਾ ਚਾਹੀਦਾ ਉਹਨਾਂ ਨੂੰ ਫਸਟ ਆਫ ਆਲ ਥੋੜ੍ਹਾ ਵਿਜ਼ਿਟ ਕਰਨਾ ਚਾਹੀਦਾ ਯੂਨਿਟ 'ਤੇ ਕਿ ਗੱਡੀ ਬਣ ਵੀ ਰਹੀ ਹੈ ਉਹਨਾਂ ਕੋਲ ਹੈ ਜੀ ਜਾਂ ਉਹਨਾਂ ਨੇ ਪਹਿਲੇ ਬਣਾਈ ਵੀ ਹੈ ਜਾਂ ਨਹੀਂ ਬਣਾਈ ਅਤੇ ਅਗਰ ਕਸਟਮਰ ਜ਼ਿਆਦਾ ਦੂਰ ਹੈ ਕੋਈ ਵੀਡੀਓ ਕਾਲ ਕਰੋ ਅੱਜ ਕੱਲ੍ਹ ਆਪਣੇ ਕੋਲੋਂ ਇੰਟਰਨੈਟ ਹੈ ਵੀਡੀਓ ਕਾਲ ਕਰਕੇ ਦੇਖੋ ਅਗਲਾ ਕਿੰਨੀਆਂ ਗੱਡੀਆਂ ਪਹਿਲੇ ਬਣਾ ਰਿਹਾ ਜਾਂ ਉਹਨੇ ਬਣਾਈ ਹੈ ਕਿ ਨਹੀਂ ਬਣਾਈ ਕਿਧਰੇ ਉਹ ਫਸ ਤਾਂ ਨਹੀਂ ਰਹੇ ਲੱਖੋਂ ਰੁਪਇਆ ਲੋਕ ਲੈ ਗਏ ਹੈ ਸਾਡੇ ਕੋਲ ਫਰੋਡ ਹੋਇਆ ਬੜਾ ਲੋਕ ਆਉਂਦੇ ਹੈ ਤੰਗ ਹੋ ਕੇ ਯਾਰ ਅਸੀਂ ਤਾਂ ਇੰਨੇ ਲੱਖੋਂ ਰੁਪਏ ਉਹਨਾਂ ਨੂੰ ਦੇ ਤੇ ਬਟ ਸਾਨੂੰ ਗੱਡੀ ਨਹੀਂ ਮਿਲੀ ਸਾਲ ਹੋ ਗਿਆ ਅਸੀਂ ਆਏ ਕਿ ਅਸੀਂ ਦਿਖਾ ਸਕਦੇ ਕਿ ਅਸੀਂ ਬਣਾ ਰਹੇ ਅਸੀਂ ਖੁਦ ਬਣਾ ਰਹੇ ਅਤੇ ਇਹਨੂੰ ਅੱਜ ਕੱਲ੍ਹ ਕਿੰਨਾ ਕੁ ਟਾਈਮ ਲਾ ਰਹੇ ਹਾਂ ਬਣਾਉਣ ਨੂੰ ਅਸੀਂ 7-8 ਮਹੀਨੇ ਲੈ ਰਹੇ ਹਾਂ ਇਹਦੀ ਕੀ ਆਈਡੀਆ ਇੱਕ ਅੰਦਾਜ਼ਾ ਕਿੰਨੇ ਕੁ ਤਿਆਰ ਹੋ ਰਿਹਾ ਡਿਪੈਂਡ ਕਰਦਾ ਹੈ ਜੀ ਫਸਟ ਆਫ ਆਲ ਰਿਕੁਆਇਰਮੈਂਟਸ 'ਤੇ ਅਗਰ ਸਟਾਰਟ ਦੀ ਗੱਲ ਕਰੀਏ ਤਾਂ 12 ਲੱਖ ਰੁਪਏ ਤੋਂ ਸ਼ੁਰੂ ਹੋ ਜਾਂਦਾ ਸ਼ੁਰੂ ਹੋ ਜਾਂਦਾ ਠੀਕ ਹੈ ਇਹ ਵੀ ਬਾਈ ਬਾਈ ਨੇ ਗੱਲ ਕਲੀਅਰ ਕਰਤੀ ਅਤੇ ਇਹ ਥਾਰ ਦਾ ਕੀ ਕਰ ਰਹੇ ਹਾਂ ਆਪਾਂ ਵੈਸੇ ਇੱਕ ਆਪਣੇ ਕੋਲ ਅਸੀਂ ਨਾ ਥੋੜ੍ਹਾ ਦੀਵਾਲੀ 'ਤੇ ਕੁਛ ਇਸ ਤਰ੍ਹਾਂ ਕੱਢੇ ਸੀ ਔਫਰਸ ਨਹੀਂ ਕੱਢੇ ਸੀ ਪੁਰਾਣੇ ਕਸਟਮਰਸ ਨੂੰ ਅਸੀਂ ਜ਼ਿਆਦਾ ਮੈਸੇਜਸ ਵਗੈਰਾ ਨਹੀਂ ਪਾਏ ਕਿ ਆਪਦਾ ਪੁਰਾਣਾ ਵਹੀਕਲ ਸਾਨੂੰ ਦੇ ਦਿਓ ਨਿਆ ਜੋ ਮਰਜ਼ੀ ਲੈ ਜਾਓ
ਉਹ ਅਸੀਂ ਉਹਨਾਂ ਦੇ ਬਹੁਤ ਹੀ ਅੱਛੇ ਪ੍ਰਾਈਸਿਸ ਵਿੱਚ ਕੱਟੇ ਸੀ ਵਹੀਕਲ। ਸੱਤ ਅੱਠ ਵਹੀਕਲ ਹੈ ਜੀ ਆਪਣੇ ਕੋਲ ਅਵੇਲੇਬਲ ਹੈ, ਥਾਰਸ ਅਵੇਲੇਬਲ ਹੈ, ਕੁਝ ਜਿਪਸੀਜ਼ ਅਵੇਲੇਬਲ ਹੈ, ਜੋ ਕੋਈ ਸੈਕਿੰਡ ਹੈਂਡ ਗੱਡੀਆਂ ਲੈ ਜਾਣਾ ਚਾਹੇ ਤਾਂ ਲੈ ਕੇ ਜਾਏ। ਹਾਂਜੀ, ਇਹ ਵਰਕਿੰਗ ਕੰਡੀਸ਼ਨ 'ਚ ਵਰਕਿੰਗ ਵਿਦ ਆਲ ਪੇਪਰਸ ਬਾਈ। ਇਹ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਸਾਫ਼ ਕੰਡੀਸ਼ਨ 'ਚ। ਬਾਕੀ ਇਹਦੇ ਲਈ ਜ਼ਿਆਦਾ ਤੁਸੀਂ ਬਾਈ ਨਾਲ ਗੱਲ ਕਰ ਲਿਓ, ਆਪਾਂ ਵਲੋਗ ਅੱਜ ਲੰਬਾ ਨਹੀਂ ਕਰਨਾ। ਇੱਧਰੋਂ ਸ਼ੁਰੂ ਕਰ ਲਈਏ ਆਪਾਂ ਇਹ ਜਿਪਸੀਆਂ। ਇਹ ਆਕਸ਼ਨ ਦੀ ਜਿਪਸੀ ਹੈ ਜੀ, ਇਹ ਗੱਡੀਆਂ ਬਹੁਤ ਸਾਫ਼ ਸੀਗੀਆਂ। ਅੱਛਾ, ਆਕਸ਼ਨ ਲਈ ਲੱਗਣ ਡਈਆਂ ਵੈਸੇ। ਇਹ ਕੀ ਹੈ ਕਿ ਕੁਝ ਡਿਪਾਰਟਮੈਂਟਸ ਹੁੰਦੇ ਆ ਇਹਦੇ 'ਚ ਵੀ, ਆਕਸ਼ਨ ਦੇ ਵੀ ਡਿਪਾਰਟਮੈਂਟਸ ਆਉਂਦੇ ਆ, ਉਹਦੇ 'ਚ ਗੱਡੀਆਂ ਸਾਫ਼ ਸੀ, ਥੋੜ੍ਹਾ ਬਹੁਤ ਟੱਚ ਵੱਚ ਕਰਕੇ ਮਕੈਨੀਕਲੀ ਸਰਵਿਸ ਕਰਕੇ ਐਜ਼ ਇਟ ਇਜ਼ ਆਪਾਂ ਸੇਲ ਕਰਨੀ ਹੈ। ਇਹ ਪੈਟਰੋਲ ਨੰਬਰ ਮੈਂਸ਼ਨ ਹੈ, ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈ ਕਿ ਅਸੀਂ ਨੰਬਰ ਮੈਂਸ਼ਨ ਨਹੀਂ ਕਰਦੇ। ਔਨਲਾਈਨ ਚੈੱਕ ਕਰੋ, 15 ਸਾਲ ਵਾਸਤੇ ਵੈਲਿਡ ਹੈ, ਠੀਕ ਹੈ, ਫੋਰ ਸੇਲ। ਫੋਰ ਸੇਲ ਹੈ, ਓਕੇ। ਪੈਟਰੋਲ ਇੰਜਨ ਪੈਟਰੋਲ ਆਲ ਓਰੀਜਨਲ 4x4 ਵਰਕਿੰਗ ਵਗੈਰਾ। ਤੁਸੀਂ ਇਹ ਵੀ ਦੇਖ ਸਕਦੇ ਹੋ ਬਈ, ਤੁਹਾਨੂੰ ਇਹ ਵੀ ਮਿਲ ਜੂਗੀ ਇੱਥੇ ਅੰਦਰੋਂ, ਥੋੜ੍ਹਾ ਇੰਟੀਰੀਅਰ ਇਹਦਾ ਇੱਦਾਂ ਦਾ ਹੈਗਾ। ਅਤੇ ਇਹ ਇਹਦੀ ਛੱਤ ਵਗੈਰਾ ਦੀ ਲੱਗੀ ਨਹੀਂ ਗੀ, ਅਤੇ ਇਹ ਇਹਦੀ ਕੰਡੀਸ਼ਨ ਆ ਜਾਂਦੀ ਹੈ ਪਿੱਛੋਂ ਬਾਈ। ਇਹਦੀ ਬੈਕ ਸਾਈਡ ਆ ਸਾਰੀ ਸਾਰੀ। ਅਤੇ ਫਿਰ ਪ੍ਰਿੰਸ ਬਾਈ, ਆਈਡੀਆ ਇਹਦਾ ਰੇਟ ਕਿੰਨਾ ਕੁ ਰੱਖਿਆ ਹੋਇਆ? 4 lakh ਡਿਮਾਂਡ ਕਰਦੇ ਆ। 4 lakh ਡਿਮਾਂਡ ਕਰਦੇ, ਠੀਕ ਹੈ। ਪੇਪਰ ਵਰਕ ਸਾਰਾ ਕੁਝ ਹੈਗਾ, ਸਭ 15 ਸਾਲ ਵੈਲਿਡ। ਅਤੇ ਇਹ ਬਾਈ, ਇਹ ਸੇਲ ਆਊਟ ਹੋ ਗਈ ਜੀ। ਅੱਛਾ, ਇਹ ਉਦਾਂ ਕਿਹੜਾ ਮਾਡਲ ਸੀ ਫਿਰ? ਇਹ 90 ਮਾਡਲ ਸੀ। ਹਾਂ, ਇਹਦਾ ਗ੍ਰਿਲ ਤੋਂ ਪਤਾ ਲੱਗ ਜਾਂਦਾ ਹੈ ਨਾ ਪੁਰਾਣਾ। ਇਹ ਗ੍ਰਿਲ ਜਿਹੜੀ ਹੈ ਇਹ 'ਚ ਆਉਂਦਾ ਹੁੰਦਾ ਸੀ ਇੰਜਨ, ਉਦੋਂ ਮੇਰੇ ਸਾਹਮਣੇ ਨਾਲ ਇਹਨੂੰ ਕਹਿੰਦੇ ਕਾਰਬੋਰੇਟਰ ਵਾਲਾ, ਹੈ ਨਾ? ਕਾਰਬੋਰੇਟਰ ਕਾਰਬੋਰੇਟ ਇਹ 02 ਆਉਂਦਾ ਜਾਂ 03 ਹੋਊਗਾ, ਹੈ ਨਾ? ਅਤੇ ਇਸ ਕਰਕੇ ਇਹ ਆ, ਇਹ ਰਾਜਸਥਾਨ ਆ ਬਾਈ, ਇਹ ਵੀ ਵਧੀਆ ਕੰਡੀਸ਼ਨ ਦੇ। ਆਪਾਂ ਜਿਪਸੀ ਰੀਸਟੋਰ ਵੀ ਕਰ ਦਿੰਦੇ ਹਾਂ ਪ੍ਰਿੰਸ ਬਾਈ? ਜਿਪਸੀ ਰੀਸਟੋਰ ਹੋ ਜਾਏਗੀ ਜੀ। ਜੇ ਕੋਈ ਦਵੇ ਜਾਂ ਆਪਾਂ ਕੋਈ ਡਿਮਾਂਡ ਹੋਵੇ ਤਾਂ ਆਪਾਂ ਲੈ ਕੇ ਦੇ ਸਕਦੇ ਹਾਂ, ਬਿਲਕੁਲ ਕਰ ਸਕਦੇ ਇਹ ਬਾਈ। ਤੁਸੀਂ ਇਹ ਵੀ ਕੰਡੀਸ਼ਨ ਦੇਖ ਸਕਦੇ, ਜਿਹੜਾ ਮਰਜ਼ੀ ਕਲਰ ਕਰਵਾ ਸਕਦੇ ਹੋ, ਜੋ ਮਰਜ਼ੀ ਕਰਵਾ ਸਕਦੇ ਹੋ। ਅਤੇ ਇਹ ਆਪਾਂ ਤਿਆਰ ਕਰ ਰਹੇ ਹਾਂ, ਹੈ ਨਾ? ਹੁਣ ਆਹ 1 tons ਬਣ ਰਹੇ ਆ ਜੀ, ਠੀਕ ਹੈ। ਇਹਦੇ ਤੁਹਾਨੂੰ ਮੈਂ ਸਹੀ ਆਈਡੀਆ ਦੇ ਸਕਦਾ ਕੀ ਪਾਰਟ ਬਾਹਰੋਂ ਲੱਗਦਾ, ਕੀ ਪਾਰਟ ਆਪਾਂ ਬਣਾਉਂਦੇ ਹਾਂ। ਮੈਕਸੀਮਮ ਪਾਰਟ ਕੀ ਹੁੰਦਾ ਜੀ, ਪਹਿਲੇ ਹੁੰਦਾ ਸੀ ਕਿ ਗੱਡੀਆਂ ਬਹੁਤ ਸਾਫ਼ ਮਿਲ ਜਾਂਦੀਆਂ ਸੀ, ਹੁਣ ਅਸੀਂ ਕੀ ਕਰਦੇ ਆਲਮੋਸਟ ਸਾਰਾ ਸ਼ੈਲ ਹੀ ਨਵਾਂ ਬਣਾਉਂਦੇ ਹਾਂ। ਓਕੇ, ਕਿਉਂਕਿ ਉਹਦੇ 'ਚ ਕੀ ਹੈ ਕਿ ਇੱਕ ਤਾਂ ਸਾਨੂੰ ਕੁਆਲਿਟੀ ਪੇਂਟ ਆ ਜਾਂਦਾ, ਪੇਂਟ ਖਰਾਬ ਨਹੀਂ ਹੁੰਦਾ ਕਿਉਂਕਿ ਉਹ ਪਹਿਲੇ ਜੰਗਾਲ ਵਗੈਰਾ ਲੱਗਿਆ ਹੁੰਦਾ, ਉਹ ਰਸਟ ਖਤਮ ਨਹੀਂ ਹੁੰਦਾ, ਤਾਂ ਅਸੀਂ ਪਾਰਟਸ ਵਗੈਰਾ ਆਲਮੋਸਟ ਸਾਰੇ ਹੀ ਨਵੇਂ ਬਣਾ ਰਹੇ ਹਾਂ। ਫੋਰ ਡੋਰ ਦੇਖਦੇ ਹੋ, ਸਾਰਾ ਹੈਗਾ 4-door ਟਾਇਰ, ਇਹਨੂੰ ਨਵੇਂ ਜਿੱਦਾਂ ਕਿ ਭਾਈ ਨੇ ਅੱਗੇ ਵੀ ਦੱਸਿਆ ਸੀ ਅਸੀਂ ਪਾਉਂਦੇ ਹਾਂ ਡਿਮਾਂਡ ਦੇ ਉੱਤੇ। ਅਤੇ ਇਹਨਾਂ ਨੇ ਇਹਦੀ ਸੀਟਿੰਗ ਕਪੈਸਿਟੀ ਵਧਾ ਦਿੱਤੀ, ਪਿੱਛੇ ਡਾਲਾ ਬਣਾ ਦਿੱਤਾ, ਇਹਦਾ ਬੈਕ ਹੋਰ ਵੱਡਾ ਕਰਿਆ ਆਪਾਂ, ਹੋਰ ਵੱਡਾ ਕਰਿਆ, ਠੀਕ ਹੈ। ਇਹ ਫਰਕ ਆਉਂਦਾ ਤਾਂ ਆਪਣੇ ਸਾਨੂੰ ਕਰਵਾ ਸਕਦੇ ਹੋ ਬਾਈ, ਸਨਰੂਫ ਵਗੈਰਾ ਜਿੱਦਾਂ 'ਚ ਲੱਗ ਰਹੀ ਹੈ, ਹੈ ਨਾ? ਅਤੇ ਕਈ ਚੀਜ਼ਾਂ ਇਹਦੇ 'ਚ ਹੋ ਜਾਂਦੀਆਂ। ਅਤੇ ਜਿਵੇਂ ਬਾਈ ਨੇ ਅੱਗੇ ਦੱਸਿਆ ਸੀ ਇਹਦੀ ਪ੍ਰਾਈਸਿੰਗ ਵਗੈਰਾ, ਇੱਧਰ ਅਜੇ ਇਹਦਾ ਪੇਂਟ ਜੋਬ ਵੀ ਹੋਣੀ ਆ, ਸਾਰਾ ਕੰਮ ਅਜੇ ਇਹਦਾ ਚੱਲੀ ਜਾਂਦਾ। ਅਤੇ ਇਸ ਕਰਕੇ ਚੀਜ਼ ਆ ਜਾਂਦੀ। ਹੁਣ ਕੁਛ ਤੁਹਾਨੂੰ ਅੰਦਰ ਅਸੀਂ ਹੋਰ ਵੀ ਇਹ ਸਪੈਸ਼ਲ ਪ੍ਰੋਜੈਕਟ ਨੇ, ਹੈ ਨਾ, ਉਹ ਵੀ ਦਿਖਾਏ ਜਾਣ। ਇਹ ਆਕਸ਼ਨ ਦਾ ਹੀ ਵਹੀਕਲ ਹੈ, ਇਹਦੀ ਵੀ ਬੋਡੀ ਬਣਨ ਵਾਸਤੇ ਆਈ ਹੈ ਆਪਣੇ ਕੋਲ। ਓਕੇ, ਕੰਪਲੀਟ ਬੋਡੀ ਸ਼ੈਲ ਨਵਾਂ ਹੀ ਬਣਾ ਰਹੇ, ਸਾਰਾ ਨਵਾਂ ਹੀ ਬਣ ਰਿਹਾ, ਬਿਲਕੁਲ, ਠੀਕ ਹੈ। ਅਤੇ ਚੱਲੀਏ ਵੀ ਅੰਦਰੋਂ ਮੇਨ ਗਰਾਜ ਦੇ ਵਿੱਚ। ਇਹ ਜਿਪਸੀ, ਇਹ ਵੀ ਤੁਸੀਂ ਸੇਮ ਕੱਟੀ ਲੱਗਦੀ ਕਿਸੇ ਦੀ? ਨਹੀਂ ਨਹੀਂ, ਇਹ ਕਸਟਮਰ ਦੀ ਹੈ। ਓਕੇ, ਇਹ ਚੰਡੀਗੜ੍ਹ ਤੋਂ ਆਈ ਹੈ ਆਪਣੇ ਕੋਲ, ਸਸਪੈਂਸ਼ਨ ਚੇਂਜ ਹੋਣ ਵਾਸਤੇ ਆਈ ਹੈ। ਅੱਛਾ, ਉਹ ਵੀ ਕਰਦੇ ਹਾਂ ਆਪਾਂ ਅੱਜ ਕੱਲ੍ਹ। ਹਾਂ, ਸਸਪੈਂਸ਼ਨ। ਇਹ ਬਾਈ ਅੰਦਰ ਹੋਰ ਗਰਾਜ ਆ ਗਿਆ, ਤੁਸੀਂ ਦੇਖ ਸਕਦੇ ਹੋ ਵੀ ਇੰਨੀ ਕੁਆਂਟਿਟੀ 'ਚ ਕਿਸੇ ਕੋਲ ਜਾਉਂਗੇ ਨਹੀਂ, ਖੜ੍ਹੇ ਹੋਣਗੇ ਇੱਥੇ, ਤੁਹਾਨੂੰ ਸਾਰਾ ਕੁਛ ਹੀ ਮਿਲ ਜੂਗਾ। ਅੰਦਰ ਇੱਕ ਜਿਪਸੀ ਵੀ ਜਿਹੜੀ ਆ, ਉਹ ਵੀ ਖੜ੍ਹੀ ਆ, ਠੀਕ ਹੈ। ਇਹਦਾ ਕੀ ਕਰ ਰਹੇ ਹਾਂ ਆਪਾਂ, ਮੈਨੂੰ ਦੱਸੀ ਜਾਓ ਬਾਈ। ਇਹ ਲੈਂਡ ਕਰੂਜ਼ਰ ਹੈ ਸਰ, ਠੀਕ ਹੈ ਜੀ। ਇਹ ਲੈਂਡ ਕਰੂਜ਼ਰ BJ70 ਹੈ, ਠੀਕ ਹੈ, ਬਹੁਤ ਰੇਅਰ ਮਾਡਲ ਹੈ। ਆਪਾਂ ਜਿਹੜਾ ਪਹਿਲੇ ਦਿਖਾਇਆ ਸੀ BJ40 ਸੀ, ਇਹ BJ70 ਹੈ। ਓਕੇ, ਇਹਦੇ ਵਿੱਚ ਵੀ ਕੰਡੀਸ਼ਨ ਲੱਗਣ ਦੀ ਮੈਨੂੰ? ਹਾਂ, ਇਹ ਸਾਫ਼ ਕੰਡੀਸ਼ਨ ਸੀ, ਸਿਰਫ ਪੇਂਟ ਜੋਬ ਹੋਣਾ। ਇਹ ਆਪਣੇ ਕੋਲ ਕੁਝ ਜੌਂਗਾ ਹੈ, ਇਹ ਆਪਾਂ ਬਠਿੰਡਾ ਆਪਣੇ ਕਸਟਮਰ ਹੈ ਉਹਨਾਂ ਵਾਸਤੇ ਰੈਡੀ ਕਰ ਰਿਹਾ, ਮੈਟ ਬਲੈਕ ਵਿੱਚ। ਮਕੈਨੀਕਲ ਵਰਕ ਡਨ ਹੋ ਚੁੱਕਿਆ, ਬੋਡੀ ਲਾਈਨ ਦਾ ਪੇਂਟ ਜੋਬ ਇੱਕ ਕੋਟ ਹੋਣਾ। ਤੇ ਜੌਂਗਾ ਅੱਜ ਕੱਲ੍ਹ ਆਪਾਂ ਕਿੰਨੇ ਕੁ ਟਾਈਮ 'ਚ ਦੇ ਦਿੰਦੇ ਹਾਂ? ਪਿੱਛੇ ਜੇ ਆਪਾਂ ਵਾਹਵਾ ਦਿੱਤੇ ਸੀ, ਹੈ ਨਾ, 4-5 months। ਅਤੇ ਇਹਦੀ ਕੀ ਡਿਮਾਂਡ ਹੁੰਦੀ ਹੈ ਵੈਸੇ ਅੱਜ ਕੱਲ੍ਹ? ਇਹ 8 lakh ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ ਸਾਰਾ। ਡੀਜ਼ਲ ਇੰਜਨ ਦੇ ਨਾਲ? ਡੀਜ਼ਲ ਇੰਜਨ ਦੇ ਅੰਦਰ, ਸਾਰਾ ਓਰੀਜਨਲ ਚੈਸੀ ਦੇ ਉੱਪਰ ਉੱਤੇ। ਓਕੇ, ਇਹ ਆਕਸ਼ਨ ਤੋਂ ਆਇਆ ਜੀ ਆਪਾਂ ਨੂੰ, ਠੀਕ ਹੈ। 6 cylinder ਪੈਟਰੋਲ ਦੇ ਅੰਦਰ ਸੀਗਾ, 6 ਆਪਣਾ ਇਹਦਾ ਇੰਜਨ ਆਪਾਂ ਕੱਢ ਲਿਆ ਹੁਣ, ਉਹਦਾ ਮਕੈਨੀਕਲ ਵਰਕ ਡਨ ਕਰਕੇ ਫਿਰ ਇਹਦਾ ਆਪਾਂ ਬੋਡੀ ਲਾਈਨ 'ਤੇ ਵਰਕ ਸ਼ੁਰੂ ਕਰ ਲਾਂਗੇ ਬਈ। ਇੱਦਾਂ ਓਰੀਜਨਲ ਆਉਂਦਾ ਸੀ, ਅੱਜ ਕੱਲ੍ਹ ਜਿੱਦਾਂ ਡਿਮਾਂਡ ਇਹਦੀ ਹੁੰਦੀ ਹੈ। ਇਹ ਇਹਨਾਂ ਨੇ ਸ਼ੈੱਲ ਬਣਾਇਆ ਹੋਇਆ, ਹੈ ਨਾ? ਇਹ ਹਾਫ ਓਰੀਜਨਲ ਹੈ, ਹਾਫ ਇਹਨੂੰ ਬਣਾਇਆ ਗਿਆ। ਇਹ ਕੈਬਨ ਵੀ ਬੰਦ ਕਰ ਰਹੇ ਹੋ ਲੱਗਦਾ? ਹਾਂ, ਕਸਟਮਰ ਦੀ ਡਿਮਾਂਡ ਹੈ ਕਿ ਉਹਨੂੰ ਹਾਰਡ ਟੋਪ ਚਾਹੀਦਾ, 2-door ਦੇ ਅੰਦਰ ਹੀ। 2-door ਦੇ ਅੰਦਰ? ਓਕੇ, ਠੀਕ ਹੈ। ਇਹ ਬਣਿਆ ਹੋਇਆ ਲੱਗਦਾ, ਰੈਡੀ ਹੋ ਰਿਹਾ, ਹੈ ਨਾ? ਇਹ ਆਲਮੋਸਟ ਰੈਡੀ ਹੈ ਜੀ, ਇਹਦੇ 'ਤੇ ਵੀ ਉਹੀ ਸੈਕਿੰਡ ਕੋਟ ਪੇਂਟ ਦਾ ਹੋਏਗਾ, ਫਿਰ ਆਪਾਂ ਇਲੈਕਟ੍ਰੋਨਿਕ ਵਰਕ ਸ਼ੁਰੂ ਕਰ ਦਾਂਗੇ। ਠੀਕ ਹੈ, ਇਹ ਆਪਣੇ ਕੋਲ ਪੁਰਾਣਾ? ਇਹ ਆਪਣਾ ਪੁਰਾਣਾ, ਆਪਦੇ ਪ੍ਰੋਜੈਕਟਸ ਕਦੇ ਪੂਰੇ ਨਹੀਂ ਹੋ ਪਾਉਂਦੇ। ਇਹ ਫਿਰ ਲੈਂਡ ਰੋਵਰ ਲੱਗ ਰਹੀ ਹੈ? ਆਹ ਡਿਫੈਂਡਰ ਦਾ ਆਪਾਂ ਰੈਪਲੀਕਾ ਬਣਾ ਰਹੇ ਸੀਗੇ, ਉਹ ਵੀ ਐਜ਼ ਇਟ ਇਜ਼ ਵਿੱਚੇ ਪਿਆ, ਕਿਉਂਕਿ ਆਹ ਪ੍ਰੋਜੈਕਟ ਮੇਰਾ ਆਪਦਾ ਪਰਸ
ਇਹ ਅਸੀਂ ਤਾਂ ਅੰਦਰ ਲਗਾਉਣ ਵਾਸਤੇ ਟਾਇਰ ਛੋਟੇ ਪਾਏ ਆ। ਅੱਛਾ ਛੋਟੇ ਪਾਏ ਹੈ, ਸੇਮ ਸਾਈਜ਼ ਸਭ ਕੁਝ ਸੇਮ ਹੈ, ਕੋਈ ਉਹਦੇ ਚ ਉੱਪਰ ਨੀਚੇ ਦਾ ਪ੍ਰਾਈਸ ਵੇਰੀ ਨਹੀਂ ਹੈ, ਸੇਮ ਪ੍ਰਾਈਸ ਹੈ, ਸੇਮ ਪ੍ਰਾਈਸ ਹੈ। ਸਿਰਫ ਟਾਇਰਸ ਨੂੰ ਅੰਦਰ ਲਿਆਉਣ ਵਾਸਤੇ ਅਸੀਂ ਛੋਟੇ ਪਾਏ ਤਾਂ ਕਰਕੇ ਛੋਟਾ ਲੱਗਦਾ, ਮੈਨੂੰ ਲੱਗਿਆ ਛੋਟੀ ਬਾਡੀ ਸ਼ਰਮ ਆ ਗਿਆ। ਉਹ ਚੀਜ਼ ਨਹੀਂ ਹੈ, ਠੀਕ ਹੈ। ਇਹ ਆਕਸ਼ਨ ਇਹ ਨਹੀਂ, ਇਹ ਆਪਾਂ ਸੈਕਿੰਡ ਹੈਂਡ ਗੱਡੀ ਹੈ, ਜਿੱਦਾਂ ਫਿਰ ਉਹੀ ਉਹੀ ਦੁਬਾਰਾ ਆਪਾਂ ਕਿਸੇ ਤੋਂ ਕੱਟੀ ਆ ਗੱਡੀ, ਉਹਨਾਂ ਨੇ ਆਪਣੇ ਤੋਂ ਕਸਟਮਰ ਨੇ ਜੋਂਗਾ ਲਿਆ, ਆਪਾਂ ਉਹਨਾਂ ਤੋਂ ਆ ਸੀ ਆਰ ਡੀ ਥਾਰ ਹੈ 2011 ਮਾਡਲ ਹੈ, ਹਰਿਆਣਾ ਰਜਿਸਟਰਡ ਹੈ। ਅਤੇ ਅਗਰ ਕਿਸੇ ਨੂੰ ਚਾਹੀਦੀ ਹੋਈ ਮੈਂ 550 ਦੇ ਪ੍ਰਾਈਜ਼ ਵਿੱਚ ਉਹਨਾਂ ਨੂੰ ਸੀ ਆਰ ਡੀ ਥਾਰ ਦੇ ਦੂੰਗਾ। ਲੱਗਦਾ ਤੁਸੀਂ ਲੋਕਾਂ ਨੂੰ ਵਿਪਤਾ ਪਾਓਗੇ ਕਰੀ ਦੋਰੇ। ਦੇਖੋ ਸਰ, ਪਤਾ ਕੀ ਗੱਲ ਹੈ, ਆਪਾਂ ਕਹਿੰਦੇ ਹਾਂ ਕਿ ਅਸੀਂ, ਮੈਂ ਨਹੀਂ ਕਹਿੰਦਾ ਸਰ ਪ੍ਰੋਫਿਟ ਲਓ, ਪ੍ਰੋਫਿਟ ਬਿਜ਼ਨਸ ਕਰ ਰਹੇ ਹਾਂ, ਪ੍ਰੋਫਿਟ ਲੈਣਾ ਚਾਹੀਦਾ, ਬਟ ਇੰਨਾ ਨਾ ਲਓ ਨਾ ਕਿ ਕਸਟਮਰ ਕਿ ਆਪ ਹੀ ਕਹੇ ਕਿ ਯਾਰ ਆ ਕਿ ਮੈਂ ਨਹੀਂ ਤਾਂ ਮੈਂ ਸੀ ਆਰ ਡੀ ਥਾਰ ਲੈ ਲੈਂਦਾ, ਮੈਂ 550 ਲੈ ਰਿਹਾ। ਅਗਰ ਕੋਈ ਬੰਦਾ ਆਪਣਾ 2008 ਤੋਂ 10 ਮਾਡਲ ਦੀ 550 ਲੈ ਰਿਹਾ ਹੈ, ਮੈਂ ਉਹ ਅਰਾਊਂਡ 280 ਜਾਂ 3 ਲੱਖ ਰੁਪਏ ਦੀ ਆਕਸ਼ਨ 'ਚੋਂ ਨਿਕਲ ਰਹੀ ਹੈ, ਉਹਨਾਂ ਨੂੰ ਆਹ ਕਿਹਾ ਜਾਂਦਾ, ਮੈਂ ਉਹਨਾਂ ਨੂੰ 3.5 ਲੱਖ ਰੁਪਏ ਸੀ ਆਰ ਡੀ ਥਾਰ ਦੇ ਦੂੰਗਾ। ਕਿਆ ਬਾਤ ਹੈ, ਇਹ ਫਿਰ ਨਵਾਂ ਬਣ ਰਿਹਾ। ਇਹ ਇਹਦੇ ਕੀ ਹੈ ਜੀ, ਇਹ ਅਸੀਂ ਬੋਡੀ ਸ਼ੈਲ ਕਿਸੇ ਵਾਸਤੇ ਕਰ ਰਹੇ ਹਾਂ, ਬਣਾ ਰਹੇ, ਇਹ ਪੈਕ ਹੋ ਕੇ ਜਾਣਾ, ਬੰਬੇ ਦਾ ਆਰਡਰ ਹੈ ਮੇਰੇ ਕੋਲੋਂ, ਸਾਰੀ ਬੋਡੀ ਨਵੀਂ ਬਣਾ ਕੇ ਦੇਣੀ ਹੈ, ਬੋਡੀ ਦੇਣੀ ਆ, ਸਿਰਫ ਬੋਡੀ। ਦੋਸਤੋ, ਇਹ ਸੀਗਾ ਬਾਈ ਦਾ ਗਰਾਜ, ਠੀਕ ਹੈ, ਜਸਟ ਅਪਡੇਟਡ ਬਲੌਗ ਹੈ, ਕੁਝ ਜ਼ਿਆਦਾ ਸਾਡੇ ਕੋਲ ਸਪੈਸ਼ਲ ਨਹੀਂ ਸੀਗਾ, ਪਰ ਸਾਡੇ ਕੋਲ ਲੈਂਡ ਰੋਵਰ ਜਿਹੜਾ ਉਹ ਸਪੈਸ਼ਲ ਸੀਗਾ, ਜੀਪੀ ਹੈ, ਹਾਂ ਉਹ ਮੈਨੂੰ ਸੀ, ਅਤੇ ਜੀਪ ਵੀ ਜਿਹੜੀ ਬਾਈ ਨੇ ਦਿਖਾਈ ਉਹ ਲਈ ਹੋਈ ਸੀਗੀ, ਅਤੇ ਕੁਛ ਦਿਵਾਲੀ ਕਰਕੇ ਸਟੋਕ ਜਿਹੜਾ ਬਾਈ ਨੇ ਦੇ ਦਿੱਤਾ, ਕਿਉਂਕਿ ਲੋਕਾਂ ਨੂੰ ਦਿਵਾਲੀ 'ਤੇ ਹੁੰਦਾ ਕਿ ਸਾਡੇ ਘਰ ਸਾਡੀ ਚੀਜ਼ ਪਹੁੰਚਣੀ ਚਾਹੀਦੀ ਹੈ, ਅਤੇ ਉਹ ਪਹੁੰਚ ਗਈ, ਅਤੇ ਬਾਕੀ ਕੁਛ ਤੁਹਾਡੀਆਂ ਜਿਹੜੀਆਂ ਹੋਰ ਇਨਕੁਆਇਰੀਆਂ ਹੋਣੀਆਂ, ਮੈਨੂੰ ਗੱਲ ਕਿ ਇਹ ਦੱਸਿਓ ਬਾਈ, ਆਪਣੇ ਪ੍ਰਿੰਸ ਬਾਈ, ਕੀ ਹੁਣ ਮੰਨ ਲਓ ਕਿਸੇ ਨੇ ਆਰਡਰ ਦੇਣਾ, ਉਹਦਾ ਕੀ ਪ੍ਰੋਸੀਜਰ ਰੱਖਿਆ ਹੋਇਆ ਅੱਜ ਕੱਲ੍ਹ? ਉਹਦੇ 'ਚ ਕੀ ਹੈ ਕਿ ਫਸਟ ਆਫ ਆਲ ਤਾਂ ਅਸੀਂ ਕਹਿੰਦੇ ਹਾਂ ਜੀ ਵਿਜ਼ਿਟ ਕਰੋ, ਠੀਕ ਹੈ, ਯੂਨਿਟ 'ਤੇ ਵਿਜ਼ਿਟ ਕਰੋ, ਜੋਂਗਾ ਵਗੈਰਾ ਵੰਟਨ ਲੈਣੇ ਹੈ, ਉਹਨਾਂ ਨੂੰ ਆਹ ਪਤਾ ਲੱਗੇਗਾ ਕਿ ਉਹਨਾਂ ਨੇ ਕੀ ਲੈਣਾ, ਕੀ ਲੈਣਾ, ਹਰ ਚੀਜ਼ ਦੀ ਰਿਕੁਆਇਰਮੈਂਟਸ ਅਲੱਗ ਹੈ, ਦੇਖ ਕੇ ਕੁਛ ਬੰਦੇ ਨੂੰ ਐਕਸਪੈਕਟਡ ਕੀ ਹੋ ਜਾਂਦਾ, ਕੀ ਚਾਹੀਦਾ ਉਹਨਾਂ ਨੂੰ, ਦੇਖ ਕੇ ਪਤਾ ਲੱਗਿਆ, ਫੋਨ 'ਤੇ ਨਹੀਂ ਹੋ ਪਾਉਂਦਾ, ਅਗਰ ਉਹ ਨਹੀਂ ਆ ਪਾ ਰਹੇ ਵੀਡੀਓ ਕਾਲ ਕਰੋ, ਅਸੀਂ ਗੱਡੀਆਂ ਦਿਖਾਵਾਂਗੇ, ਅਸੀਂ ਫੋਟੋਜ਼ ਵੀਡੀਓਜ਼ ਦੇਵਾਂਗੇ, ਫਿਰ ਉਸ ਤੋਂ ਬਾਅਦ ਅਸੀਂ 50% ਐਡਵਾਂਸ ਲੈਂਦੇ ਹਾਂ, ਠੀਕ ਹੈ, ਔਰ 25% ਐਟ ਦ ਟਾਈਮ ਆਫ ਪੇਂਟ ਜੋਬ, ਜਦੋਂ ਪੇਂਟ ਜੋਬ 'ਤੇ ਗੱਡੀ ਆਏਗੀ, 25% ਫਾਈਨਲ ਜਦੋਂ ਡਿਲੀਵਰੀ ਡਿਲੀਵਰੀ ਲੈ ਦੇਣੇ, ਓਕੇ, ਠੀਕ ਹੈ, ਅਤੇ ਬਾਕੀ ਡਿਲੀਵਰੀ ਜਿੱਥੇ ਵੀ ਕੋਈ ਕਵੇ ਆਪਾਂ ਪਹੁੰਚਾ ਦਈਦਾ ਕਿ ਜਾਣਾ ਲੈ ਕੇ ਜਾਣਾ? ਨਹੀਂ ਨਹੀਂ, ਪਹੁੰਚਾ ਦਿਆਂਗੇ ਜੀ, ਪਹੁੰਚਾ ਦਿਆਂਗੇ, ਕੋਈ ਚੱਕਰ ਨਹੀਂ ਹੈਗਾ, ਇਸ ਕਰਕੇ ਬਾਈ ਇਹ ਚੀਜ਼ ਵੀ ਤੁਹਾਨੂੰ ਕਲੀਅਰ ਕਰਤੀ, ਅਤੇ ਬਾਕੀ ਜੇ ਕਿਸੇ ਨੇ ਕੰਟੈਕਟ ਕਰਨਾ ਤਾਂ ਤੁਹਾਡੇ ਨੰਬਰ 'ਤੇ ਹੀ ਕਰ ਸਕਦੇ ਕਿ ਜਾਂ ਕੋਈ ਹੋਰ ਵੀ ਇੰਸਟਾਗ੍ਰਾਮ 'ਤੇ? ਇੰਸਟਾਗ੍ਰਾਮ 'ਤੇ ਆਪਣਾ ਪੇਜ ਹੈ ਪਲੈਟੀਨਮ ਆਫ ਰੋਡਰ ਜ਼ਬੋਰ ਦੇ ਨਾਮ 'ਤੇ ਹੈ, ਅਤੇ ਬਾਕੀ 8004000007 ਮੇਰਾ ਪਰਸਨਲ ਆਪਦਾ ਨੰਬਰ ਹੈ, ਮੈਂ ਹਰ ਕਸਟਮਰ ਨਾਲ ਆਪ ਹੀ ਡੀਲ ਕਰਾਂਗਾ, ਠੀਕ ਹੈ। ਅਤੇ ਬਾਕੀ ਬਾਈ ਜੇ ਕਿਸੇ ਨੇ ਕੋਈ ਸਪੈਸ਼ਲ ਗੱਡੀ ਵੀ ਚਾਹੀਦੀ ਹੋਵੇ, ਜੇ ਬਾਈ ਤੁਹਾਡੀ ਉਹਦੇ 'ਚ ਵੀ ਹੈਲਪ ਕਰ ਸਕਦੇ ਨੇ, ਵੀ ਜੇ ਕਿਸੇ ਨੇ ਕੋਈ ਵਿੰਟੇਜ ਚਾਹੀਦੀ ਹੋਵੇ ਜਾਂ ਕੁਛ ਚਾਹੀਦੀ ਹੋਵੇ, ਉਹ ਵੀ ਬਾਈ ਨਾਲ ਤੁਸੀਂ ਗੱਲ ਕਰ ਸਕਦੇ ਹੋ, ਕਿਸੇ ਦੇ ਕੋਈ ਪਾਰਟਸ ਦਾ ਪ੍ਰੋਬਲਮ ਹੈ ਜਾਂ ਕੁਛ ਹੈ ਤਾਂ ਉਹ ਵੀ ਬਾਈ ਹੈਲਪ ਕਰਦੇ ਨੇ, ਇਹ 'ਚ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਆਲਰੇਡੀ ਅਸੀਂ ਬਹੁਤ ਸਾਰੇ ਵਲੌਗਸ ਦਿੱਤੇ ਹੋਏ ਨੇ, ਇਹ ਵੀ ਜਸਟ ਇੱਕ ਅਪਡੇਟਿਡ ਹੀ ਸੀਗਾ, ਕੁਛ ਜੋ ਹੋਰ ਰੈਡੀ ਹੋਊਗਾ ਜਲਦੀ ਤੁਹਾਨੂੰ ਦੇਵਾਂਗੇ, ਅਤੇ ਬਹੁਤ ਵਧੀਆ ਲੱਗਿਆ ਪ੍ਰਿੰਸ ਬਾਈ ਇਹ ਅਪਡੇਟ, ਮੈਨੂੰ ਉਹ ਤੁਹਾਡਾ ਬਹੁਤ ਪਸੰਦ ਆਇਆ, ਲੈਂਡ ਰੋਵਰ ਜਿਹੜਾ ਕਿ ਲੈਂਡ ਰੋਵਰ ਡਿਫੈਂਡਰ ਦੇਵਾਂਗੇ ਜੀ ਵਿਦਇਨ ਅ ਵੀਕ ਤੁਹਾਨੂੰ। ਕਿਆ ਬਾਤ ਹੈ, ਓਰੀਜਨਲ ਆ ਰਿਹਾ, ਉਹ ਹੈ ਅੱਜ ਕੱਲ੍ਹ ਟ੍ਰੈਂਡਿੰਗ ਚੀਜ਼ ਚੱਲ ਰਹੀ ਹੈ ਵੈਸੇ, ਹੈ ਨਾ, ਨਵੇਂ ਆਉਣ ਕਰਕੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਡਿਫੈਂਡਰ ਵੀ ਹੈਗੀ ਕੋਈ ਚੀਜ਼, ਹੈ ਨਾ, ਉਹ ਜੋ 70s ਜਾਂ 80s ਵਾਲੇ ਡਿਫੈਂਡਰ ਹੈ ਉਹ ਰੇਅਰ ਵਹੀਕਲਸ ਹੈ, ਰੇਅਰ ਵਹੀਕਲ, ਉਹ 8 ਤੋਂ 10 ਵਹੀਕਲ ਹੀ ਆਲ ਓਵਰ ਇੰਡੀਆ, ਆਲ ਓਵਰ, ਹਾਂ, ਉਹਨਾਂ 'ਚੋਂ ਇੱਕ ਵਹੀਕਲ ਸਰ ਧੋਨੀ ਸਰ ਕੋਲ ਆਪਣੇ ਕ੍ਰਿਕਟਰ, ਇੱਕ ਆਪਣੇ ਕੋਲ ਆਏਗਾ, ਠੀਕ ਹੈ, ਅਤੇ ਇਸ ਕਰਕੇ ਤੁਹਾਨੂੰ ਉਹਦਾ ਵੀ ਦੇਵਾਂਗੇ ਬਾਈ, ਅਤੇ ਮਿਲਦੇ ਹਾਂ ਹੋਰ ਇੱਦਾਂ ਨਵੇਂ ਵਲੌਗ ਲੈ ਕੇ, ਜੇ ਕਿਸੇ ਦੀ ਕੋਈ ਇਨਕੁਆਇਰੀ ਹੋਵੇ ਥੱਲੇ ਚੱਲਦੇ ਨੰਬਰ ਤੁਸੀਂ ਕਾਲ ਕਰ ਸਕਦੇ ਹੋ, ਜ਼ਿਆਦਾ ਅਪਡੇਟਸ ਲਈ ਬਾਈ ਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ, ਅਤੇ ਥੈਂਕ ਯੂ ਸੋ ਮਚ ਫੋਰ ਵਾਚਿੰਗ ਵਲੌਗ, ਬਾਏ, ਟੇਕ ਕੇਅਰ। I'm going